हाँ जी सत श्री अकाल जी। मेरा नाम है जसप्रीत ते जट लाइव टीवी ते तुहाडा सारिਆਂ ਦਾ स्वागत करदा ते ਇਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਅੱਜ ਦਾ ਵਲੌਗ ਆ ਟਰੱਕ ਲਾਈਫ। ਮੈਂ ਤੇ ਮੇਰਾ ਬਾਈ ਗਿੱਲ ਅਸੀਂ ਟਰੱਕ ਚਲਾਉਂਦੇ ਆ ਕੈਨੇਡਾ ਤੇ USA ਦੇ ਵਿੱਚ ਤੇ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦੀ ਆ ਸਾਡੀ ਲਾਈਫ ਜੱਟ ਲਾਈਫ ਟਰੱਕ ਲਾਈਫ। ਤੇ ਬਣੇ ਰਹੋ, ਆਜੋ ਫਿਰ ਚੱਲੀਏ। ਚੱਲ ਚੰਗਾ ਵੀਰੇ, ਚੱਲੀਏ ਹੁਣ ਟਾਈਮ ਹੋ ਗਿਆ। ਗੱਲ ਮੇਰੀ ਵੇਟ ਕਰਦਾ ਹੋਣਾ, ਫੋਨ ਜ਼ਰੂਰੀ ਆ। ਚੱਕ ਲਈਏ, ਇਹ ਚ ਆਪਣੇ ਕੱਪੜੇ ਆ। ਉਹ ਬੈਡਰੂਮ ਤਾਂ ਵਿਖਾ ਦਈਏ ਤੁਹਾਨੂੰ। ਆ ਮੇਰਾ ਬੈਡਰੂਮ ਹੈ। ਆਪਣੀ ਨਿੱਕੀ ਜਿਹੀ ਰਸੋਈ ਆ। ਮੈਂ ਗੱਡੀ ਕਿਹੜੀ ਲੈ ਕੇ ਜਾਈਏ? ਕਮੈਰੋ ਕਿ ਛੋਟੀ? ਕਮੈਰੋ ਛੋਟੀ। ਚੱਲ ਫਿਰ ਜੱਟਾ। थोड़ा गंद पिया हुआ, माफ करियो भाई। निकलिए। हाँ जी गाइज, गड्डी लई आपां तोर ते हुण मैं चलिया गिल बाई नूं चक्कण। गिल बाई नूं चक के आपां सीधा जावांगे यार्ड ते करदे आ ट्रिप अपनी स्टार्ट। आ जाओ फिर यारो। Changes in the house, baby. Changes in the house, baby.
ਹਾਂਜੀ ਗਾਇਸ ਗਿੱਲ ਦੇ ਘਰ ਪਹੁੰਚ ਗਏ ਆਪਾਂ ਤੇ ਹੁਣ ਲਾਉਨੇ ਆ ਫੋਨ ਕਿੱਥੇ ਆ ਬਾਈ ਤਿਆਰ ਹੋਇਆ ਕਿ ਨਹੀਂ ਹੋਇਆ ਫੋਨ ਲਾਤਾ ਆਪਾਂ ਹੈਲੋ ਹਾਂ ਗਿੱਲ ਹੋ ਗਿਆ ਤਿਆਰ ਹੋ ਗਿਆ ਚਲ ਆ ਜਾ ਬਾਹਰ ਆ ਗਿਆ ਮੈਂ ਪਹੁੰਚ ਗਿਆ ਤੇਰੇ ਘਰ ਲੱਗੇ ਯਾ ਓਕੇ ਆ ਜਾ ਬਾਈ ਆ ਰਿਹਾ ਆ ਤੁਹਾਨੂੰ ਬਾਈ ਨੂੰ ਮਿਲਾਉਨੇ ਆ ਮੁੜ ਕੇ ਚੱਲਦੇ ਆ ਸਿੱਧਾ ਯਾਰ ਬਣੇ ਰਹੋ ਹਲੋ ਜੀ ਆ ਗਿਆ ਗਿੱਲ my boy Gil right here bro what's up Gil ਕਿੱਦਾਂ bro ਜਸਪ੍ਰੀਤ yo man ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਗਿਲ ਤੇ ਵੈਲਕਮ ਕਰਦੇ ਹਾਂ ਤੁਹਾਡਾ ਜੱਟ ਲਾਈਫ ਟੀਵੀ ਤੇ ਬਣੇ ਰਹੋ ਬਣੇ ਰਹੋ ਜੱਟ ਲਾਈਵ ਟੀਵੀ ਕਰੋ ਸਬਸਕ੍ਰਾਈਬ ਲਾਈਕ ਐਂਡ ਸ਼ੇਅਰ ਬਰੇ ਦੇਖਣਾ ਤੇ ਭੁੱਲਿਓ ਹੀ ਨਾ ਹਾਂਜੀ ਹੁਣ ਗਿੱਲ ਬਾਈ ਨੂੰ ਚੱਕ ਲਿਆ ਹੁਣ ਆਪਾਂ ਚੱਲੇ ਆ ਟਿਮ ਹਾਰਡਨ ਜਿਹੜੇ ਬਾਈ ਕੈਨੇਡਾ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਆ ਕਿ ਜਿੱਦਾਂ ਪਿੰਡਾਂ ਵਾਲਿਆਂ ਦਾ ਚਾਹ ਬਣਾ ਨਹੀਂ ਸਰਦਾ ਕਹਿੰਦੇ ਮੋਟਰ ਬਣਾ ਨਹੀਂ ਯਾ ਮੈਨ ਯਾ ਸਾਡਾ ਟਿਮ ਆਰਡਰ ਬਿਨਾ ਨਹੀਂ ਸਰਦਾ ਟਿਮ ਆਰਡਰ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦੇ ਹੁੰਦੇ ਆ ਇੱਥੇ ਤੇ ਕਿੱਦਾਂ ਆਰਡਰ ਦੇਈਦਾ ਆ ਤੇ ਆ ਜਾਓ ਫਿਰ ਹਾਂਜੀ ਗਾਇਸ ਟਿਮ ਆਰਡਰ ਆ ਗਏ ਆ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦੇਈਦਾ ਇੱਥੇ ਆਰਡਰ ਤੇ ਆ ਜਾਓ ਫਿਰ ਇਹ ਹੁੰਦੀ ਹੈ ਡਰਾਈਵ ਥਰੂ ਰਾਈਟ ਸਾਈਡ ਤੇ ਹੁਣ ਆਪਾਂ ਇਧਰੋਂ ਐਂਟਰੈਂਸ ਕਰ ਲੈਣਾ ਆ ਐਂਟਰੈਂਸ ਹੈਗੀ ਹੈ ਡਰਾਈਵ ਥਰੂ ਦੀ ਆ ਹੁੰਦੀ ਹੈ ਜੀ ਵਿੰਡੋ ਆ ਵਿੰਡੋ ਤੇ ਆ ਕੇ ਆਰਡਰ ਦੇਈਦਾ ਹੈਲੋ hey can I have a medium double and do you guys have farmers egg wrap and I need one farmers egg wrap and what do you want bro small Oreo just give me a second now small ice cream and one small ice cap mocha and 4 cheese bagel 4 cheese bagel toasted with butter and plain cream cheese yeah that's all man thank you so much appreciate that no problem ਇਦਾਂ ਦਈਦਾ ਜੱਟ ਆਰਡਰ ਫਿਰ ਬਣੇ ਰਹੋ ਅੱਛਾ ਜੀ you and me ਤੂੰ ਪੇ ਕਰੇਗਾ ਹੈ ਯੋ ਵਾਟਸ ਅਪ ਗਾਇਸ ਗਿਲ ਇਜ਼ ਪੇਇੰਗ ਫॉर ਟੁਡੇਜ਼ ਮੀਲ ਮੈਨ ਲਾਈਕ ਉਹ ਜੱਟਾ ਹੱਥ ਕਰਾ ਰਿਹਾ ਤੂੰ ਦੈਟਸ ਨਾਈਸ ਬ੍ਰੋ ਦੈਟਸ ਨਾਈਸ ਹੁਣ ਆਪਾਂ ਯਾਰ ਹੁਣ ਆਪਾਂ ਕੈਨੇਡਾ 'ਚ ਰਹੀਦਾ ਆ ਹੁਣ ਆਪਾਂ ਉਦਾਂ ਨਹੀਂ ਲੜਦੇ ਹਨਾ ਜਿਹਨੇ ਕਹਤਾ ਇਹਨੇ ਪੇ ਕਰਨਾ ਇਹ ਪੇ ਕਰੂਗਾ ਜੇ ਮੈਂ ਕਰਦਾ ਮੈਂ ਪੇ ਕਰੂੰਗਾ ਇਟਸ ਨਾਟ ਅ ਬਿਗ ਡੀਲ ਬ੍ਰੋ yeah ਆਪਣਾ ਆਰਡਰ ਰੈਡੀ ਆ ਤੇ ਆ ਜਾਓ ਫਿਰ Sure. Debit. You got a 4 cheese bagel? Yeah, Palano. Yeah, I can do that. Kaane 10 pen. Okay. There you go, man. Thank you so much. There you go, bro. ਧੰਨਵਾਦ not a problem ਬਹੁਤ ਮਾਰੇ ਆਂਟੀ ਜੀ ਪਾ ਭਾਈ
ਚਲੋ ਬਾਈ ਆਂਟੀ ਵਿਚਾਰੀ ਬਾਲੀ ਖਵੀ ਲੱਗਦੀ ਕੰਮ ਤੋਂ ਯੋ ਹੈ ਟਾਈਮ ਆਉਣ ਤੋਂ ਆ ਚੱਕ ਲਿਆ ਫੂਡ ਛੱਕ ਕੇ ਤੁਹਾਨੂੰ ਮਿਲਦੇ ਆ ਬਣੇ ਰਹੋ ਸਾਡੇ ਨਾਲ ਦੋਸਤੋ ਜੱਟ ਲਾਈਫ ਟੀਵੀ। ਹਾਂਜੀ ਮੈਮ ਆ ਵੇਖੋ ਆ ਟਾਈਮ ਆਉਣ ਦਾ ਫਾਰਮਰਸ ਐਗ ਰੈਪ ਅੰਡੇ ਵਾਲਾ ਰੋਲ ਇਹ ਆ ਮੇਰੀ ਕਾਫੀ ਟਾਈਮ ਆਉਣ ਦੀ ਜਿਹੜੇ ਬਾਈ ਇੱਥੇ ਰਹਿੰਦੇ ਡਬਲ ਬਿਨਾਂ ਨਹੀਂ ਸਰਦਾ ਬਾਈ ਤੂੰ ਕੀ ਲਿਆ ਆਈਸ ਕੈਪ ਬਾਈ ਠੰਡਾ ਹੀ ਬੜਾ ਯਾਰ ਬਹੁਤ ਠੰਡਾ ਬੰਦਾ ਯਾਰ ਮੈਂ ਕਹਿੰਦਾ ਇਹਦੇ ਨਾਲ ਕਰ ਦੋ ਚੈਨਲ ਨੂੰ ਸਬਸਕ੍ਰਾਈਬ ਲਾਈਕ ਐਂਡ ਸ਼ੇਅਰ ਗਾਇਸ ਥੈਂਕ ਯੂ ਸੋ ਮਚ ਆ ਡੋਰ ਇਹਨਾਂ ਨੇ ਖੋਲੀ ਨਹੀਂ ਚਲੋ ਐਂ ਨਹੀਂ ਚੱਲਦੇ ਆ ਸਾਡਾ ਬਾਈਸਨ ਟਰਾਂਸਪੋਰਟ ਕੰਪਨੀ ਨੂੰ ਡਰਾਈਵ ਫੋਰ ਯਾਰ ਜੇ ਤੁਸੀਂ ਜੌਬ ਲੱਭ ਰਹੇ ਆ ਬਹੁਤ ਵਧੀਆ ਕੰਪਨੀ ਹੈ ਯਾਰ ਹਾਇਰ ਹੋਵੋ ਇਸ ਟਰੱਕ ਖੜੇ ਆ ਥੈਂਕਸ ਫॉर ਵਾਚਿੰਗ ਗਾਇਸ ਆਈ ਹੋਪ ਯੂ ਗਾਇਸ ਲਵਡ ਆਰ ਵੀਡੀਓ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਤੇ ਅਗਲੀ ਵੀਡੀਓ 'ਚ ਤੁਹਾਨੂੰ ਦਿੰਦੇ ਆ ਟਰੱਕ ਦਾ ਟੂਰ ਜੋ ਕਿ ਪਿੱਛੇ ਖੜਾ ਹੋਇਆ ਆ ਤੇ ਉਹਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਮਿਲਦੇ ਆ ਅਗਲੀ ਵੀਡੀਓ 'ਚ ਗਾਇਸ ਥੈਂਕ ਯੂ ਸੋ ਮਚ ਫॉर योर टाइम हैव अ गुड डे गाइस टेक केयर